ਜਸ ਪੰਜਾਬੀ ਦੇਖਦੇ ਹੋ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰੇ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਉਮੀਦ ਹੈ ਤੁਹਾਡਾ ਟਿਊਜ਼ਡੇ ਵਧੀਆ ਲੰਘ ਰਿਹਾ ਹੈ। ਆਫ ਕੋਰਸ ਜੋ ਵੱਡੇ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟਸ ਹਨ ਉਹਨਾਂ ਲਈ ਇਹ ਦਿਨ ਬਹੁਤ ਇੰਪੈਕਟ ਲੈ ਕੇ ਆਊਗਾ ਆਉਣ ਵਾਲੀ ਰੇਸ ਲਈ, ਬਟ ਉਸ ਰੇਸ ਤੋਂ ਹਟ ਕੇ ਅਗਰ ਅਸੀਂ ਵੇਖੀਏ ਨੇਸ਼ਨ ਵਾਈਡ अप एंड डाउन बैलेट रेसिस भी अज हो रही हैं, खास करके जिथे तक प्राइमरीज़ की गल आती है काफ़ी कॉन्सिक्वेंशल प्राइमरीज़ हो रही हैं एंड कैलीफोर्निया स्टेट दे विच यह प्राइमरीज़ डिटरमिन कर सकती हैं कि आने वाले समय दे विच हाउस ऑफ रिप्रजेंटेटिव्स नू कौन कंट्रोल करेगा, ईवन सैनेट दे विच किस पार्टी की डोमिनेंस होएगी। सो कैलीफोर्निया नू लैके अज थोड़ी जी डीप डाइव डिस्कशन तुहाडे नाल करदे हैं। मैनूं बहुत खुशी हो रही है कि अज शाम दे साडे गैसट कैलीफोर्निया तो साडे नाल जुड़े हुए हैं एक इहो जी कम्यूनिटी दे जो कि जदों असीं कहंदे आ कि पंजाबियां दा नां रोशन कर रहे हैं, पंजाबियां दी जो लंबी हिस्टरी हैगी इस मुल्क दे विच जो कैलीफोर्निया तो शुरू हुंदी है उस चीज़ नूं अगली सेंचुरी अगले चैप्टर दे विच लैके जा रहे हैं एक साइलेंट पावरफुल प्लेयर। मैनूं बहुत खुशी हो रही है अज शाम के गैस्ट नूं स्वागत करते हुए आवर वेरी ओन राजी कौर बरार। राजी, वेलकम टू द प्रोग्राम। सत श्री अकाल। Sat Sri Akal, Ashmita. Thank you for having me on today. It's so good to have you, Raji. You know, California ਦੇ ਵਿੱਚ ਖਾਸ ਕਰਕੇ ਪੰਜਾਬੀ ਕਮਿਊਨਿਟੀ ਜੋ ਕਿ ਸੈਂਟਰਲ ਵੈਲੀ ਦੇ ਵਿੱਚ ਬਸੀ ਹੋਈ ਹੈ ਸਾਰੇ ਤੁਹਾਨੂੰ ਜਾਣਦੇ ਆ, ਬਟ ਮੈਨੂੰ ਅੱਜ ਖੁਸ਼ੀ ਹੋ ਰਹੀ ਹੈ ਕਿ ਨੇਸ਼ਨ ਵਾਈਡ ਦੁਨੀਆ ਭਰ ਦੇ ਵਿੱਚ ਅੱਜ ਅਸੀਂ ਤੁਹਾਡੇ ਨਾਲ ਥੋੜੀ ਜਿਹੀ ਗੱਲ ਕਰ ਰਹੇ ਹਾਂ। ਰਾਜੀ, ਤੁਸੀਂ ਪਹਿਲੇ ਸਾਡੇ ਨਾਲ ਜੁੜੇ ਸੀ ਜਦੋਂ ਬੇਕਰਸਫੀਲਡ ਦੇ ਸਿਟੀ ਕਾਉਂਸਲ ਦੇ ਇਲੈਕਸ਼ਨ ਦੇ ਵਿੱਚ ਇੱਕ ਆਪਣੀ ਪੰਜਾਬੀ ਕੁੜੀ ਖੜੀ ਹੋਈ ਸੀ। ਤੁਸੀਂ ਆਪ ਉਸ ਇਲੈਕਸ਼ਨ ਉਸ ਪੋਜੀਸ਼ਨ ਦੇ ਵਿੱਚ ਪਹਿਲੀ ਪੰਜਾਬੀ ਸਾਊਥ ਏਸ਼ੀਅਨ ਵੂਮਨ ਸੀਗੇ ਜਿਨ੍ਹਾਂ ਨੇ ਉਸ ਸੀਟ ਨੂੰ ਰਿਪਰੈਜ਼ੈਂਟ ਕੀਤਾ, ਉਸ ਏਰੀਆ ਨੂੰ ਰਿਪਰੈਜ਼ੈਂਟ ਕੀਤਾ ਬੇਕਰਸਫੀਲਡ ਦੇ ਵਿੱਚ। ਸੋ ਉਸ ਟਾਈਮ ਤੋਂ ਲੈ ਕੇ ਅਜੇ ਤੱਕ ਜੋ ਤੁਹਾਡੀ ਜਰਨੀ ਰਹੀ ਹੈ ਉਹਦੇ ਬਾਰੇ ਵੀ ਮੈਂ ਗੱਲ ਕਰਾਂਗੀ ਥੋੜ੍ਹੇ ਪ੍ਰੋਗਰਾਮ ਦੇ ਵਿੱਚ ਅੱਗੇ ਜਾ ਕੇ, ਬਟ ਉਸ ਤੋਂ ਪਹਿਲੇ ਯੂ ਨੋ ਆਈ ਵਾਂਟ ਟੂ ਲੈਟ ਫੋਕਸ ਨੋ ਭਾਵੇਂ ਤੁਹਾਡੀ ਡੈਜ਼ਿਗਨੇਸ਼ਨ ਅੱਜ ਅਸੀਂ ਐਜ਼ ਅ ਮੈਂਬਰ ਆਫ ਦ ਬੋਰਡ ਆਫ ਟਰਸਟੀਜ਼ ਆਫ ਦ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਸਿਸਟਮ ਪਾਈ ਹੈ, ਯੂ ਹੈਵ ਡਨ ਮੈਨੀ ਥਿੰਗਸ ਫॉर द ਕਮਿਊਨਿਟੀ, ਬਿਜ਼ਨਸ ਤੌਰ 'ਤੇ, ਕਮਿਊਨਿਟੀ ਲੀਡਰ ਤੌਰ 'ਤੇ, ਪੋਲੀਟੀਸ਼ੀਅਨ ਤੌਰ 'ਤੇ ਐਂਡ ਇੱਕ एक्टिविस्ट एंड ऑर्गेनाइजर तौर पे तुसी बहुत कामयाब रहे हो and I'm so proud to have you on the program today. But let's start with the consequence of California's elections, California's voting जो कि आज conclude हो रही है. Of course it's Super Tuesday, big day for Donald Trump, for Joe Biden, potentially Nikki Haley, but it's also a huge day ਜਿੱਥੇ ਤੱਕ ਪ੍ਰਾਇਮਰੀਜ਼ ਅਤੇ ਅਪ ਐਂਡ ਡਾਊਨ ਬੈਲਟ ਰੇਸਿਸ ਦੀ ਗੱਲ ਆਉਂਦੀ ਹੈ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਊਸ ਆਫ ਰਿਪਰੈਜ਼ੈਂਟੇਟਿਵਸ ਅਤੇ ਸੈਨੇਟ ਦੇ ਕੰਟਰੋਲ ਨੂੰ ਲੈ ਕੇ ਅੱਗੇ ਵਧਣਗੀਆਂ। ਸੋ ਰਾਜੀ, ਲੈਟਸ ਸਟਾਰਟ ਵਿਥ ਦਿਸ ਪ੍ਰਾਇਮਰੀ ਰੇਸ ਜੋ ਕਿ ਖਾਸ ਕਰਕੇ ਕੈਲੀਫੋਰਨੀਆ ਦੀ ਸੈਂਟਰਲ ਵੈਲੀ ਦੇ ਵਿੱਚ ਇਸ ਵੇਲੇ ਟਿਕੀ ਹੋਈ ਹੈ। ਕੁਝ ਹੈਡਲਾਈਨਸ, ਕੁਝ ਨਿਊਜ਼ ਰਿਪੋਰਟਿੰਗ ਸਾਨੂੰ ਦੱਸਦੀ ਹੈ ਕਿ ਸ਼ਾਇਦ ਕੈਲੀਫੋਰਨੀਆ ਸਟੇਟ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹ ਡਿਸਾਈਡ ਹੋਏਗਾ ਕਿ ਕੌਣ ਪਾਰਟੀ, ਕਿਸ ਪਾਰਟੀ ਦਾ ਕੰਟਰੋਲ ਕਾਂਗਰਸ ਤੇ ਹੁੰਦਾ ਹੈ। ਹਾਊ ਡਜ਼ ਦਿਸ ਫੈਕਟਰ ਇਨ? ਟੈਲ ਅਸ ਅਬਾਊਟ ਦੈਟ। ਹਾਂਜੀ ਅਸ਼ਮਿਤਾ, ਤੁਸੀਂ 100% ਕਰੈਕਟ ਹੋ। ਆਪਾਂ ਨੂੰ ਜਿਹੜੀ ਅੱਜ ਪ੍ਰਾਇਮਰੀ ਹੋ ਰਹੀ ਆ, ਜਿਹੜੇ ਸਾਡੀ ਇੱਕ ਰੇਸ ਹੋ ਰਹੀ ਆ ਸੈਂਟਰਲ ਵੈਲੀ ਵਿੱਚ, ਜਿਹੜਾ ਇੱਕ ਸਾਡੇ ਕਾਂਗਰਸ ਵਾਸਤੇ ਖੜਾ ਰੂਰੀ ਸਾਲਸ, ਉਹ ਰੇਸ ਕਾਫੀ ਇੰਪੋਰਟੈਂਟ ਆ ਬਿਕਾਜ਼ ਜੇ ਰੂਡੀ ਜਿੱਤ ਗਿਆ ਜਾਂ ਹਾਰ ਗਿਆ ਉਹਦੀ ਬਹੁਤ ਇਫੈਕਟ ਆ ਆਪਣੀ ਹਾਊਸ ਆਫ ਰਿਪਰੈਜ਼ੈਂਟੇਟਿਵਸ। ਸੋ ਹਾਊਸ ਵਿੱਚ ਜੇ ਜਾਂ ਰਿਪਬਲਿਕਨ ਕੰਟਰੋਲ ਕਰਨਗੇ ਜਾਂ ਡੈਮੋਕ੍ਰੈਟਸ ਕੰਟਰੋਲ ਕਰਨਗੇ। ਐਂਡ ਅਸਲ ਵਿੱਚ ਜਿਹੜੀ ਹੁਣ ਆਪਣੇ ਸਾਰੇ ਕਮਿਊਨਿਟੀ ਵਿੱਚ ਸਾਰੇ ਅਮਰੀਕਨਸ ਨੂੰ ਪਤਾ ਵੀ ਆਪਣੀ ਕੰਟਰੀ ਸਹੀ ਰੋਡ ਤੇ ਨਹੀਂ ਜਾ ਰਹੀ, ਕੁਛ ਸ਼ਿਫਟ ਹੋ ਗਿਆ, ਕੁਛ ਚੇਂਜ ਹੋਇਆ, ਟਰੰਪ ਤੋਂ ਬਾਅਦ ਕਾਫੀ ਚੇਂਜ ਹੋਇਆ। ਆਪਣੀ ਜਿਵੇਂ ਕਿ ਉਹ ਸਿੱਖਾਂ ਨੂੰ ਜਿਹੜੇ communities of color, ਜਿਹੜੇ diverse communities ਨੂੰ racism ਦਾ ਜ਼ਿਆਦਾ ਜ਼ੋਰ ਪੈ ਰਿਹਾ ਸੀਗਾ after Trump. So I think ਇਸ ਕਰਕੇ Republican Party ਤੇ Democrat Party 'ਚ ਬਹੁਤ ਫਰਕ ਆ in their ideals. ਜਿਹੜੀ Republican Party ਆ, ਜਿਹੜੇ Trump ਨਾਲ ਜੁੜੇ ਹੋਏ ਨੇ, ਉਹ ਜਿਹੜੀ racism ਹੈਗੀ ਆ ਤੇ ਉਹ ਗੱਲਾਂ ਆਪਣੀ community ਵਾਸਤੇ ਨਹੀਂ ਠੀਕ। So it's so important ਤੇ ਆਪਾਂ Democrats ਨੂੰ elect ਕਰੀਏ to the House. So ਜੇ ਰੂਡੀ ਮਤਲਬ ਜਿੱਤੂਗਾ, there's more chances of Democrats being in control of the House. And we know, right?
And we know right now ਇਸ ਵੇਲੇ ਕਾਂਗਰਸ ਦੇ ਵਿੱਚ ਹਾਊਸ ਆਫ ਰਿਪਰੈਜ਼ੈਂਟੇਟਿਵਸ ਦੇ ਵਿੱਚ ਰਿਪਬਲਿਕਨ ਪਾਰਟੀ ਦੀ ਬਹੁਤ ਹੀ slim majority ਹੈਗੀ, especially after the recent special election that flipped a seat back with Representative Tom Swazi, a Democrat, ਜਿਨ੍ਹਾਂ ਨੇ ਇੱਕ Republican seat ਨੂੰ Democratic side ਤੇ flip ਕੀਤਾ recently. So this election, ਇਹ ਜੋ primary ਹੋ ਰਹੀ ਹੈ ਇਸ race ਦੇ ਵਿੱਚ ਬਹੁਤ ਮਾਇਨੇ ਰੱਖਦੀ ਹੈ. Raji, when we talk about the Democratic candidates, right? ਜਿਨ੍ਹਾਂ ਨੂੰ ਇਸ ਮੁਲਕ ਦੇ election system ਬਾਰੇ ਇੰਨੀ deeply ਜਾਣਕਾਰੀ ਨਹੀਂ ਉਹ ਰੱਖਦੇ. I mean, it's not an easy to understand process, right? ਇੱਥੇ ਜੋ ਲੋਕੀ ਜਿਨ੍ਹਾਂ ਦਾ ਜੰਪਲ ਇੱਥੇ ਦਾ ਹੈਗਾ ਸ਼ਾਇਦ ਉਹਨਾਂ ਨੂੰ ਵੀ ਇਨ ਚੀਜ਼ਾਂ ਦੀ ਇੰਨੀ ਗਹਿਰਾਈ ਦੇ ਵਿੱਚ ਨਾ ਜਾਣਕਾਰੀ ਹੋਏ, right? So ਅੱਜ ਦੀ primary ਦੇ ਵਿੱਚ there's 2 Democrats and 2 Republicans ਜੋ ਕਿ Congressman David Valadao, jo ki ek Republican han, and he's a well-known face in the Sikh community, a champion of certain Sikh issues, right? Asi David Valadao, the speeches sun chuke hain, right? Regarding various issues jo ki saadi community nu affect karde hain. So David Valadao de khilaf is primary de vich ek hor even more conservative Republican खड़ा होया है, and Democratic side ते Rudy Salas ਦੇ ਖਿਲਾਫ ਇੱਕ ਹੋਰ Democratic candidate ਖੜੀ ਹੋਈ ਹੈ. So tell us how this race, why it's so important ਕਿ ਲੋਕੀ ਅੱਜ ਵੋਟ ਕਰਨ, and ਕਿਉਂ ਇਹੋ ਜੀ ਪ੍ਰਾਇਮਰੀ ਦੇ ਵਿੱਚ candidates ਇੰਨੇ ਜ਼ਿਆਦਾ ਖੜੇ ਹੋਏ ਹਨ, ਕੌਣ ਅੱਗੇ advance ਹੋਏਗਾ, because I know every state has a different system. Tell us a little bit about California's system in this regard. ਇਹ strategy ਆ, ਮਤਲਬ ਜਿਹੜੀ Republican Party ਆ ਉਹਨਾਂ ਦੀ strategy ਆ ਵੀ ਇੱਕ ਹੋਰ Democrat ਖੜੇ ਕਰਨ. So hence Melissa Hurtado. ਉਹ ਅਸਲ ਵਿੱਚ ਉਹਨੂੰ ਪਤਾ ਉਹਨੇ ਜਿੱਤਣਾ ਤਾਂ ਹੈ ਨਹੀਂਗਾ, but if she can pull enough votes away from Rudy, then chances of 2 Republicans going ahead in the November election. So ਇਹਨਾਂ ਦੀ ਇਹ political strategy ਆ. ਆਪਾਂ ਤਾਂ ਹੁਣ ਪੰਜਾਬ ਤੋਂ ਪਤਾ ਹੀ ਆ ਵੀ how politics works. So ਇਹਨਾਂ ਨੇ ਆਹ strategy ਇਸਤੇਮਾਲ ਕੀਤੀ ਆ ਤੇ ਮਲਿਸਾ ਨੂੰ ਮਤਲਬ ਖੜਾ ਕੀਤਾ ਵੀ ਰੂਡੀ ਦੇ ਵੋਟ ਖਿੱਚੇ ਜਾਣ ਤੇ ਡੈਮੋਕ੍ਰੈਟਸ ਰਹਿ ਜਾਣ ਤੇ 2 ਰਿਪਬਲਿਕਨਸ ਅੱਗੇ ਆਉਣ. ਸੋ ਤਾਂਗੇ ਅੱਜ ਬਹੁਤ ਇੰਪੋਰਟੈਂਟ ਡੇ ਆ, ਬਿਕਾਜ਼ ਆਈ ਨੋ ਡੇਵਿਡ ਅਸੀਂ ਵੀ ਜਾਣਦੇ ਆ ਐਬਸੋਲੂਟਲੀ ਸਪੋਰਟ ਕਰਦਾ ਸਿੱਖ ਕਮਿਊਨਿਟੀ ਟੂ, ਬਟ ਸੋ ਡਸ ਰੂਡੀ. ਐਜੀ ਕੋਈ ਗੱਲ ਨਹੀਂ, ਬਿਕਾਜ਼ ਜਦੋਂ ਆਪਾਂ ਪਾਵਰ 'ਚ ਹੋ ਗਏ ਆਪਣੇ ਇਲੈਕਟਡ ਆਪਣੇ ਰਿਪਰੈਜ਼ੈਂਟੇਟਿਵ ਹੁੰਦੇ ਆ, ਆਪਾਂ ਕਈ ਵਾਰੀ ਆਹ ਗੱਲ ਨੂੰ ਗੌਰ ਨਹੀਂ ਕਰਦੇ. ਆਪਾਂ ਸੋਚਦੇ ਆ ਵੀ ਚਲੋ ਉਹ ਇਲੈਕਟਡ ਆ, ਪਤਾ ਨਹੀਂ ਕੀ ਚੀਜ਼ ਨੇ. ਨਹੀਂ, ਉਹ ਤੁਹਾਡੇ ਰਿਪਰੈਜ਼ੈਂਟੇਟਿਵਸ ਆ, ਪਬਲਿਕ ਸਰਵੈਂਟਸ ਸੇਵਾਦਾਰ ਆ ਆਪਣੇ. ਸੋ ਇਹ ਤਾਂਗੇ ਵਾਲਾ ਡੇ ਉਹ ਐ ਨਹੀਂਗਾ ਵੀ ਇੱਕ ਦਿਨ ਉੱਠ ਕੇ ਆ ਵੀ ਹਾਂ ਅੱਜ ਮੈਂ ਸਿੱਖਾਂ ਦਾ ਕੰਮ ਕਰੂੰਗਾ. ਨੋ, ਉਹਨੂੰ ਸਮਝ ਆ ਵੀ ਉਹ ਸੇਵਾਦਾਰ ਆ, ਉਹਦੇ ਵੋਟਸ ਵੀ ਸਿੱਖਾਂ ਤੋਂ ਆਉਂਦੇ ਆ. ਸੋ ਜਿਹੜਾ ਪਰਸਨ ਉਹ ਸੀਟ 'ਚ ਬਹਿ ਗਿਆ ਇਸ ਗੱਲ ਨੂੰ ਸਮਝਦਾ. ਸੋ ਇਸ ਕਰਕੇ ਜਿਹੜੀ ਆ ਰਿਪਬਲਿਕਨ ਨੇ ਸਟ੍ਰੈਟਜੀ ਕੀਤੀ ਆ ਇਹ ਟਾਪ ਤੋਂ ਆ ਰਹੀ ਆ. ਸੋ ਕੈਵਿਨ ਮੈਕਾਰਥੀ, ਡੋਨਾਲਡ ਟਰੰਪ, ਐਂਡ ਐਟ ਦੀ ਐਂਡ ਆਫ ਦ ਡੇ ਪੋਲਿਟਿਕਸ ਇਜ਼ ਪੋਲਿਟਿਕਸ. ਬਟ ਜਿਹੜੀ ਆਪਣੀ ਕੰਟਰੀ ਵਿੱਚ ਮੈਂ ਮੰਗਦੀ ਆ ਸਾਰੇ ਜਿਹੜੇ ਆਪਣੇ ਸੁਣ ਰਹੇ ਆ ਵੀ ਥੋੜਾ ਜਿਹਾ ਸੋਚੋ ਵੀ ਜੇ ਆਪਾਂ ਇਸ ਦੇਸ਼ ਵਿੱਚ ਆਏ ਆ ਆਪਾਂ ਕਾਹਦੇ ਲਈ ਆਏ ਸੀਗੇ, ਵੀ ਆਪਾਂ ਨੂੰ ਆਜ਼ਾਦੀ ਮਿਲੀ ਹੈ. ਆਪਾਂ ਜਿਵੇਂ ਆਪਣੇ 84 ਵਿੱਚ ਆਪਣੇ ਨਾਲ ਹੋਇਆ, ਆਪਾਂ ਉਸ ਚੀਜ਼ਾਂ ਤੋਂ ਦੂਰ ਆਏ ਆ ਇਸ ਦੇਸ਼ ਵਿੱਚ ਵੀ ਆਪਾਂ ਨੂੰ ਚਾਂਸ ਮਿਲੇ, ਆਪਰਚੂਨਿਟੀ ਮਿਲੇ ਤੇ ਸਾਡੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਰਿਸਪੈਕਟ ਮਿਲੇ. ਭਾਵੇਂ ਗੋਰੇ ਮਸੀਕੇ ਕਾਲੇ ਆਪਣੇ ਬੱਚੇ ਕਿਸੇ ਤੋਂ ਘੱਟ ਨਹੀਂ ਗਏ ਤੇ ਇਸ ਦੇਸ਼ ਦੀ ਇਹ ਪ੍ਰੋਮਿਸ ਆ. ਬਟ ਅਨਫੋਰਚੂਨੇਟਲੀ ਹੁਣ ਜਿਹੜੀ ਆਹ ਰਿਪਬਲਿਕਨ ਪਾਰਟੀ ਦੇ ਟਰੰਪ ਨਾਲ ਸ਼ੁਰੂ ਹੋ ਰਹੀ ਆ ਇਹ ਵੀ ਮੰਗਦੇ ਆ ਵੀ ਸਾਡਾ ਰਾਜ ਵਾਪਸ ਸਾਨੂੰ ਜਾਵੇ, ਵੀ ਟੂ ਮੱਚ ਡਿਵਰਸ ਹੋ ਗਿਆ. ਹੁਣ ਤੁਸੀਂ ਸੁਣਦੇ ਹੋ ਵੀ DEI ਪ੍ਰੋਗਰਾਮਸ ਬੰਦ ਕਰੀਏ, ਜਿਹੜੀਆਂ ਕਿਤਾਬਾਂ 'ਚ ਹਿਸਟਰੀ ਆ ਉਹ ਵੀ ਨਾ ਲਿਖੀਏ. ਮੈਂ ਇਹ ਕਹਿ ਰਹੀ ਹਾਂ ਜਿਹੜੇ ਸਾਰੇ ਹੁਣ ਦੇਖ ਰਹੇ ਆ ਵੀ ਤੁਸੀਂ ਖਿਆਲ ਰੱਖੋ, ਜਿਹੜਾ ਟਰੰਪ ਕਹਿੰਦਾ ਸੀ ਮੁਸਲਿਮ ਨੂੰ ਬੈਨ ਕਰੋ, ਕੱਲ ਨੂੰ ਆਪਾਂ ਵੀ ਬੈਨ ਹੋ ਸਕਦੇ ਆ. ਸੋ ਇਸ ਕਰਕੇ ਸੋਚਣ ਵਾਲੀ ਗੱਲ ਆ. ਆਪਾਂ ਇੱਥੇ ਆਏ ਆ, ਜ਼ਰੂਰ ਆਏ ਆ ਵੀ ਤਰੱਕੀ ਹੋਵੇ ਫਾਈਨੈਂਸ਼ੀਅਲੀ 100%, ਪਰ ਜੇ ਉਹ ਤਰੱਕੀ ਕੱਲੀ ਫਾਈਨੈਂਸ਼ੀਅਲ ਆ ਪਰ ਆਪਣੇ ਬੱਚਿਆਂ ਨੂੰ ਆਪਰਚੂਨਿਟੀ ਨਾ ਮਿਲੇ, ਜੌਬ ਨਾ ਮਿਲੇ, ਵੀ ਡਿਸਕ੍ਰਿਮੀਨੇਟ ਹੋਵੇ, ਫਿਰ ਪੈਸੇ ਦਾ ਕੀ ਕਰਨਾ? Absolutely. ਆਪਾਂ ਤਾਂ ਤੇ ਆਪਣੇ ਗੁਰੂਆਂ ਨੇ ਜਿਵੇਂ ਆਪਾਂ ਨੂੰ ਸਿਖਾਇਆ
ਆਪਾਂ ਕਿਸੇ ਤੋਂ ਘੱਟ ਨਹੀਂ, ਨਾ ਆਪਾਂ ਸਿਰ ਚੁੱਕਦੇ ਆ ਕਿਸੇ ਤੋਂ। ਪਰ ਜਿਵੇਂ ਇਹ ਗੋਰਾ ਰਾਜ ਇੱਥੇ ਸ਼ੁਰੂ ਹੋ ਰਿਹਾ ਨਾ ਹੁਣ ਟਰੰਪ ਨਾਲ, ਉਹ ਆਪਣਾ ਸਿਰ ਝੁਕਾਉਣਾ ਮੰਗਦੇ ਆ। ਤੇ ਖਬਰਦਾਰ ਹੋਣਾ ਚਾਹੀਦਾ ਸਾਰੇ ਕਮਿਊਨਿਟੀ ਨੂੰ, ਤੁਸੀਂ ਦੂਰ ਦੀ ਸੋਚੋ, ਐ ਨਾ ਸੋਚੋ ਵੀ ਉਹ ਰਿਪਬਲਿਕਨਸ ਬਿਜ਼ਨਸ ਆ ਸਾਡੇ ਕੋਲੇ ਵੀ ਆ, 100% ਹੈਗੇ ਆ। ਪਰ ਮੈਂ ਮੰਗਦੀ ਆ ਵੀ ਮੇਰੇ ਬੱਚਿਆਂ ਨੂੰ, ਮੇਰੀ ਬੇਟੀ ਨੂੰ, ਮੇਰੇ ਪੁੱਤ ਨੂੰ ਕੱਲ ਨੂੰ ਇਹ ਜਿਹਾ ਕੋਈ ਪ੍ਰੋਬਲਮ ਨਾ ਆਵੇ ਵੀ ਉਹਨਾਂ ਨੂੰ ਜੌਬ ਨਾ ਮਿਲੇ ਜਾਂ ਬਿਜ਼ਨਸ ਲੋਨ ਨਾ ਮਿਲੇ, ਬਿਕਾਜ਼ ਜਿਹੜੇ ਲੋਨ ਆਫਿਸਰਸ ਆ ਉਹਨਾਂ ਨੂੰ ਪਤਾ ਵੀ ਚਲੋ ਗੋਰਿਆਂ ਦਾ ਚੱਲਦਾ, ਕੁਛ ਨਹੀਂ, ਸਾਨੂੰ ਫਰਕ ਨਹੀਂ ਪੈਣਾ ਜੀ। ਸੋ ਆਈ ਥਿੰਕ ਆਪਣੀ ਕਮਿਊਨਿਟੀ ਨੂੰ ਆਹ ਗੱਲ ਥੋੜੀ ਡੂੰਘੀ ਸੋਚਣੀ ਚਾਹੀਦੀ ਆ ਤੇ ਦੂਰ ਦੀ ਸੋਚਣੀ ਚਾਹੀਦੀ ਆ। Raji, you mentioned कि ਇਹ ਜੋ opposition pushback ਆ ਰਿਹਾ ਹੈ, ਭਾਵੇਂ ਉਹ ਰੂਡੀ ਸੈਲਸ ਦੇ ਖਿਲਾਫ ਜੋ ਕੈਂਡੀਡੇਟ ਖੜੀ ਹੋਈ ਹੈ ਡੈਮੋਕ੍ਰੈਟਿਕ ਸਾਈਡ ਤੇ ਜਾਂ even on the Republican side, right? ਇਹ pushback top down ਤੋਂ ਆ ਰਿਹਾ, right? We know Kevin McCarthy, Republican, former Speaker of the House, is representative from Bakersfield. ਉਹ ਤੁਹਾਡੇ ਸ਼ਹਿਰ ਤੋਂ ਕਾਂਗਰਸ ਨੂੰ represent ਕਰਦਾ, ਤੁਹਾਡੇ ਸ਼ਹਿਰ ਨੂੰ ਕਾਂਗਰਸ ਦੇ ਵਿੱਚ represent ਕਰਦਾ। So Bakersfield has a big significance in the larger political game. Let's talk about कि Rudy Salas Jr. ਨੂੰ कौन democratic top ਤੋਂ support ਕਰ ਰਿਹਾ ਹੈ। In fact, I want to highlight some of the activity that you yourself have done recently. You had Governor Gavin Newsom, ਤੁਸੀਂ ਆਪਣੇ ਘਰ ਦੇ ਵਿੱਚ ਉਹਨਾਂ ਨੂੰ host ਕੀਤਾ। So tell us who's supporting Rudy Salas and ਕਿਉਂ? ਹਾਂਜੀ, so Rudy ਨੂੰ top ਸਾਰੇ Democrats ਨੂੰ support ਹੈਗੀ ਆ। Governor Newsom ਉਹਨੂੰ endorse ਕਰ ਰਿਹਾ, support ਕਰ ਰਿਹਾ। As you mentioned, Governor Newsom ਆਪਣੇ ਘਰੇ ਹੁਣ Sunday ਆਏ ਸੀਗੇ, because ਉਹਨੂੰ ਪਤਾ how important it is ਵੀ Rudy elect ਹੋਵੇ ਤੇ ਆਪਣੀ ਦੇਸ਼ ਗਾਂ ਚੱਲੇ, backwards ਨਾ ਚੱਲੇ। So ਉਹਨੂੰ ਇਸ ਗੱਲ ਦਾ ਕਾਫੀ ਫਿਕਰ ਆ। Even though he's the governor of the state of California, you've all seen him ਸਾਰੇ nation ਵਿੱਚ ਜਾ ਰਿਹਾ, ਗੱਲ ਕਰ ਰਿਹਾ ਵੀ ਆਪਾਂ Democrats ਨੂੰ support ਕਰੀਏ। So this weekend ਆਏ ਸੀਗੇ ਤੇ ਕਾਫੀ ਰਿਲੇਸ਼ਨਸ਼ਿਪ ਵਧੀਆ ਉਹਨਾਂ ਨਾਲ, ਉਹਨਾਂ ਨੂੰ ਵੀ ਸਮਝ ਆ ਵੀ ਸਿੱਖ ਕਮਿਊਨਿਟੀ ਦੀ ਵੀ ਕਿੰਨਾ ਜ਼ੋਰ ਆ, ਵੀ ਆਪਾਂ ਕਿੰਨੇ ਐਕਟਿਵ ਮੈਂਬਰਸ ਨੇ। ਸੋ ਉਸ ਕਰਕੇ ਉਹ ਤੇ ਡਲੋਰਸ ਹੁਰਤਾ ਤੇ ਰੂਡੀ ਅਸੀਂ ਇੱਥੇ ਇਕੱਠੇ ਹੋਏ ਸੀ। ਤੇ ਤੁਸੀਂ ਸਹੀ ਆ, this is Kevin McCarthy's backyard, but obviously ਹੁਣ Kevin McCarthy ਰਿਹਾ ਨੀਗਾ, he even stepped down from Congress. You know, I think it's karma pretty much, you know. He made a bad decision supporting Trump, and I think we see the consequences. But Governor Gavin Newsom and the DCCC, ਜਿਹੜੀ Democratic National Party ਆ, ਉਹ Rudy ਨੂੰ endorse ਕਰ ਰਹੀ ਆ, Governor Newsom endorse ਕਰ ਰਹੇ ਆ। ਉਹ ਮਤਲਬ ਹੁਣ ਆਪਣੇ ਘਰੇ ਇੱਥੇ Bakersfield ਆਇਆ। ਹੁਣ ਸਾਡੇ ਕੋਲ ਕਿਹੜਾ population ਆ LA ਦੀ ਜਾਂ Bay Area ਦੀ, ਸਾਡਾ community ਫੇਰ ਵੀ ਛੋਟਾ, ਪਰ ਸਾਡਾ community ਕਾਫੀ crucial ਆ to the Democratic Party. And to see saying, we are the home of Kevin McCarthy, but we also beat Kevin McCarthy's candidates when Manpreet won her election. So I think they see the power base here in Kern County and how influential we are. Right. I mean, I really want to talk a little bit about the voters now, right? So recently, Michigan the primary ne sanu dikhaya ki kis tarah ਐਤਕੀ ਵੋਟਰਸ ਸਿੰਗਲ ਇਸ਼ੂ ਨੂੰ ਲੈ ਕੇ ਕਿੰਨੇ ਮੋਬਿਲਾਈਜ਼ ਹੋ ਰਹੇ ਹੈ ਇਨ ਮਿਸ਼ੀਗਨ, ਜੋ ਕਿ ਕੰਟਰੀ ਦੀ ਸਭ ਤੋਂ ਵੱਡੀ ਅਰਬ ਅਮਰੀਕਨ ਪੋਪੂਲੇਸ਼ਨ ਨੂੰ ਹਾਊਸ ਕਰਦਾ ਹੈ। ਉੱਥੇ ਲੱਖ ਤੋਂ ਵੱਧ ਵੋਟਰਸ ਨੇ ਅਨਕਮਿਟਡ ਵੋਟ ਬਾਈਡਨ ਦੇ ਖਿਲਾਫ ਕੈਸਟ ਕੀਤੀ। ਆਈ ਮੀਨ ਦਿਸ ਵਾਜ਼ ਅ ਹਿਊਜ ਮੈਸੇਜ, ਐਂਡ ਇਹ ਵੋਟਰਸ ਕਾਫੀ ਜੋ ਇਹੋ ਜਿਹੇ ਸੀਗੇ ਜੋ ਲਾਈਫ ਲੌਂਗ ਡੈਮੋਕ੍ਰੈਟਸ, ਲਾਈਫ ਲੌਂਗ ਲਿਬਰਲ ਸੀ, ਉਹਨਾਂ ਨੇ ਵੀ ਕਿਹਾ ਕਿ ਪ੍ਰੈਜ਼ੀਡੈਂਟ ਬਾਈਡਨ ਦੀ ਗਾਜ਼ਾ ਦੇ ਵਿੱਚ ਜੋ ਅਟਰੋਸਿਟੀਜ਼ ਹੋਣੀਆਂ ਉਹਨਾਂ ਦੀ ਲੈਕ ਆਫ ਸੀਜ਼ਫਾਇਰ, ਲੈਕ ਆਫ ਸਟਾਪੇਜ ਕਰਕੇ ਉਹਨਾਂ ਨੇ ਬਾਈਡਨ ਦੇ ਖਿਲਾਫ ਇਹ ਵੋਟ ਕਾਸਟ ਕੀਤੀ। ਜਿੱਥੇ ਤੱਕ ਇਹ ਸਿੰਗਲ ਇਸ਼ੂ ਵੋਟਰ ਦੀ ਗੱਲ ਆਉਂਦੀ ਹੈ, what can you say about these kind of voters? And ਤੁਸੀਂ ਥੋੜ੍ਹਾ ਜਿਹਾ ਇਹਦੇ ਬਾਰੇ ਜ਼ਿਕਰ ਕੀਤਾ। ਜਿੱਥੇ ਤੱਕ ਸਾਡੀ ਕਮਿਊਨਿਟੀ ਦੀ ਗੱਲ ਆਉਂਦੀ ਹੈ, ਬਿਜ਼ਨਸ ਓਨਰਸ, ਐਂਟਰਪ੍ਰੈਨਿਓਰਸ, ਅਕਸਰ ਅਸੀਂ ਸੁਣਦੇ ਹਾਂ ਕਿ ਇਹੋ ਜਿਹੇ ਲੋਕੀ and you mentioned it, you know, you're a business owner too, ਤੁਹਾਡੇ ਪਰਿਵਾਰ ਦੇ ਵਿੱਚ ਕਿੰਨੇ ਦਹਾਕਿਆਂ ਤੋਂ ਤੁਸੀਂ ਬਿਜ਼ਨਸ ਕਰਦੇ ਆ ਰਹੇ ਹੋ, even now, you know with your husband you're a business owner.
what can you say about voters ਜੋ ਸੋਚਦੇ ਹੈ ਕਿ ਅਸੀਂ ਆਪਣੀ ਇੱਕ ਵੋਟ ਸਿਰਫ ਇੱਕ ਇਸ਼ੂ ਨੂੰ ਲੈ ਕੇ ਕੈਸਟ ਕਰਨੀ ਹੈ ਕਿ ਜਦੋਂ ਅਸੀਂ ਟਰੰਪ ਬਾਰੇ ਜਾਂ ਰਿਪਬਲਿਕਨ ਪਾਰਟੀ ਬਾਰੇ ਸੋਚਦੇ ਹਾਂ ਉਹ ਸਾਡੇ ਬਿਜ਼ਨਸ ਲਈ ਚੰਗੇ ਹਨ I know that data doesn't always support that. ਇਹ ਕਾਫੀ ਹੱਦ ਤੱਕ ਲੋਕਾਂ ਦੀ ਇੱਕ opinion, ਇੱਕ perception, ਇੱਕ ਨਜ਼ਰੀਆ ਬਣ ਚੁੱਕਿਆ ਹੈ. But what can you say today ਜੋ ਤੁਹਾਨੂੰ ਸੁਣ ਰਹੇ ਹਨ ਸ਼ਾਇਦ ਇੱਕ ਸਿੰਗਲ ਇਸ਼ੂ ਨੂੰ ਲੈ ਕੇ ਆਪਣੀ ਵੋਟ ਕਾਸਟ ਕਰਨਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ ਕੀ ਕਹਿ ਸਕਦੇ ਹੋ? ਮੈਂ ਕਹਿਣਾ ਚਾਹੁੰਦੀ ਆ ਵੀ ਤੁਸੀਂ ਇੱਕ ਗੱਲ ਪਿੱਛੇ ਨਾ ਸੋਚੋ, ਤੁਸੀਂ ਦੂਰ ਦੀ ਸੋਚੋ, ਸਾਰੀਆਂ ਗੱਲਾਂ ਲੈ ਕੇ ਸੋਚੋ. Even in life, ਆਪਾਂ ਇੱਕ ਗੱਲ ਤੇ ਆਪਾਂ decision ਨਹੀਂ ਬਣਾਉਂਦੇ ਹੁੰਦੇ, ਆਪਾਂ ਸਾਰੇ facts ਇਕੱਠੇ ਕਰਕੇ ਫਿਰ decision ਬਣਾਉਣੇ ਆ. So I think ਜਿਹੜੇ single issue voters, ਤੁਸੀਂ ਇੱਕ issue, I understand ਜਿਹੜਾ ਕੁਝ ਹੋ ਰਿਹਾ ਬਹੁਤ tragic ਹੋ ਰਿਹਾ, especially ਆਪਣੀ community ਨੂੰ ਆਪਾਂ ਨੂੰ ਪਤਾ ਵੀ ਜੋ ਆਪਣੇ ਨਾਲ ਹਾਦਸੇ ਹੈ ਜੇ ਹੁੰਦੇ ਆ, how we feel. But however, ਜਿਹੜਾ ਮਤਲਬ dangerous step up with Trump coming into power, ਉਹਦਾ ਵੀ ਸੋਚੋ. Because ਜਿਹੜੇ ਲੋਕੀ ਮਤਲਬ ਆਪਣੇ ਕੈਪੀਟਲ ਨੂੰ ਇੰਸਰੈਕਸ਼ਨ ਕਰ ਰਹੇ ਸੀਗੇ, ਆਪਾਂ ਕਦੇ ਸੋਚਿਆ ਸੀ ਵੀ ਇਹ ਗੱਲ ਅਮਰੀਕਾ 'ਚ ਹੋ ਸਕਦੀ ਆ? ਇਹ ਗੱਲ ਚਲੋ ਪਾਕਿਸਤਾਨ 'ਚ ਦੇਖਦੇ ਆ ਜਦੋਂ ਮਿਲਟਰੀ ਕੂ ਹੁੰਦਾ ਔਰ ਅਦਰ ਕੰਟਰੀਜ਼, ਜਿਹੜੇ ਇਹ ਲੋਕੀ ਆ ਆਪਾਂ ਨੂੰ ਉੱਥੇ ਥੱਲੇ ਘੜੀਸ ਰਹੇ ਆ, ਉਸ ਲੈਵਲ ਤੇ ਜਾ ਰਹੇ ਆ ਆਪਾਂ. ਤੇ ਜੇ ਆਪਣੀ ਡੈਮੋਕ੍ਰੇਸੀ ਨੂੰ ਇਹ ਜਿਹਾ ਫਰਕ ਪੈ ਗਿਆ ਨਾ, it's very hard to recover. So ਜਿਹੜੇ single issue voters ਆ, I would have them think about that. And ਨਾ ਸੋਚੋ ਵੀ ਇੱਥੇ ਨਹੀਂ ਹੋਣ ਲੱਗਿਆ, it already did. The problem is how do we prevent it from getting worse? And ਜੇ ਆਪਾਂ ਮੰਗਦੇ ਆ ਵੀ ਗਾਂ ਨੂੰ ਅਮਰੀਕਾ ਕਿਹੜੀ ਕਿਸੇ ਹੋਰ ਕੰਟਰੀ ਦੀ ਸਪੋਰਟ ਕਰੇ, ਆਪਾਂ ਆਦੀ ਡੈਮੋਕ੍ਰੇਸੀ ਇਕੱਠੀ ਰੱਖਣੀ ਚਾਹੀਦੀ ਆ ਤੇ ਇੱਕ ਇਸ਼ੂ ਲੈ ਕੇ ਆਪਾਂ ਆਦੀ ਡੈਮੋਕ੍ਰੇਸੀ ਨਾ ਗਵਾ ਲਈਏ. That's the warning. ਲਾਸਟ ਟਾਈਮ ਜਦੋਂ ਅਸੀਂ ਤੁਹਾਡੇ ਨਾਲ ਗੱਲ ਕੀਤੀ ਸੀ ਅਸੀਂ ਖੁਦ ਬੇਕਰਸਫੀਲਡ ਪਹੁੰਚੇ ਹੋਏ ਸੀ. ਮਨਪ੍ਰੀਤ ਕੌਰ ਜੋ ਕਿ ਬੇਕਰਸਫੀਲਡ ਨੂੰ ਸਿਟੀ ਕਾਉਂਸਲ ਦੇ ਤੌਰ ਤੇ ਰਿਪਰੈਜ਼ੈਂਟ ਕਰਦੇ ਆ, ਉਹਨਾਂ ਦੇ ਨਾਲ ਤੁਸੀਂ ਸਾਡੇ ਨਾਲ ਜੁੜ ਕੇ ਗੱਲ ਕਰ ਰਹੇ ਸੀ. ਯੂਰ ਏ ਹਿਊਜ ਚੈਂਪੀਅਨ ਆਫ ਹਰ, ਮੈਂਟੋਰ ਇਨ ਸਮ ਕੇਸਿਸ. ਤੁਸੀਂ ਆਪ ਉਸ ਸੀਟ ਦੇ ਵਿੱਚ ਪਹਿਲੀ ਸਾਊਥ ਏਸ਼ੀਅਨ ਪੰਜਾਬੀ ਔਰਤ ਸੀਗੇ. But that's not the only thing that you've done as the first Sikh American woman. Currently, ਤੁਸੀਂ ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਬੋਰਡ ਆਫ ਟਰਸਟੀਜ਼ ਦੇ ਮੈਂਬਰ ਹੋ, ਐਂਡ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਤਾਂ ਨਹੀਂ ਪਤਾ ਕਿ ਇਹ ਚੀਜ਼ ਕਿੰਨੀ ਅਹਿਮੀਅਤ ਰੱਖਦੀ ਹੈ. ਬਟ ਮੈਂ ਚਾਹਾਂਗੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਇੰਨੀ ਇੰਪੋਰਟੈਂਟ ਪੋਜੀਸ਼ਨ ਕਿਉਂ ਹੈਗੀ, ਖਾਸ ਕਰਕੇ ਜਦੋਂ ਅਸੀਂ ਵੇਖਦੇ ਹਾਂ ਕਿ ਸਾਡੀ ਕਮਿਊਨਿਟੀ ਦੀ ਪਹਿਚਾਣ ਇਸ ਮੁਲਕ ਦੇ ਵਿੱਚ ਸਿੱਖਾਂ ਦੇ ਹੱਕਾਂ ਦੀ ਅਗਵਾਈ ਐਜੂਕੇਸ਼ਨ ਰਾਹੀਂ ਸ਼ੁਰੂ ਹੁੰਦੀ ਹੈ. Tell us about your role in California State University's Board of Trustees. Well, 6 ਮਹੀਨੇ ਹੋ ਗਏ ਗਵਰਨਰ ਨੂਸਮ ਨੇ ਅਪਾਇੰਟ ਕੀਤਾ ਸੀ ਸਾਨੂੰ ਟਰਸਟੀ on the CSU board. Basically California ਵਿੱਚ ਆਪਣੇ 23 universities ਹੈਗੇ ਆ, college campuses. ਤੇ 500,000 population ਆ, students, presidents, teachers. ਤੇ ਇਸ board ਦੀ responsibility ਆ ਵੀ ਇਸ system ਨੂੰ ਚਲਾਉਣਾ. So ਮੇਰੇ ਵਾਸਤੇ ਇਹ ਬਹੁਤ ਵੱਡੀ I guess respect ਦੀ ਗੱਲ ਆ for me, because my community ਹੁਣ ਸਾਡੇ ਕੋਲੇ ਹੁਣ ਆਵਾਜ਼ ਹੈਗੀ ਆ ਇਸ board ਤੇ as you know ਪੜ੍ਹਾਈ is the most important thing is education. Absolutely. ਹੁਣ ਅਸੀਂ ਵੀ ਮੰਗਦੇ ਆ ਵੀ ਸਾਡੇ ਸਿੱਖਾਂ ਬਾਰੇ ਕਿਤਾਬਾਂ 'ਚ ਲਿਖਿਆ ਜਾਵੇ, ਪੜ੍ਹੀ ਜਾਵੇ, ਹਿਸਟਰੀ ਸਾਡੀ ਹੋਵੇ. ਹੁਣ for example ਮੈਂ ਤੁਹਾਡੇ ਨਾਲ ਗੱਲ ਕੀਤੀ ਸੀਗੀ, ਜਦੋਂ ਆਪਣੇ ਬੱਚੇ ਹਾਈ ਸਕੂਲ ਤੋਂ ਗ੍ਰੈਜੂਏਟ ਹੁੰਦੇ ਆ ਉਹਨਾਂ ਨੂੰ ਚਾਂਸ ਵੀ ਨਹੀਂ ਮਿਲਦੀ ਲਿਖਣ ਨੂੰ ਵੀ ਅਸੀਂ ਸਿੱਖ ਹਾਂ. ਜਿਹੜੇ ਬਾਕਸ ਆਪਾਂ ਚੈੱਕ ਕਰਦੇ ਆ, ਰਾਈਟ, ਉੱਥੇ ਲਿਖਿਆ ਹੁੰਦਾ ਏਸ਼ੀਅਨ. ਇਹ ਆਪਾਂ ਚਲੋ ਜ਼ਰੂਰ ਏਸ਼ੀਅਨ ਆ, ਪਰ ਆਪਾਂ ਚੀਨ ਤੋਂ ਨਹੀਂ ਗਏ, ਆਪਾਂ ਜਾਪਾਨ ਤੋਂ ਨਹੀਂ ਗਏ, ਆਪਾਂ ਇੰਡੀਆ ਤੋਂ ਵੀ ਆ, ਪਰ ਇੰਡੀਆ ਤੋਂ ਵੀ ਅਸੀਂ ਡਿਫਰੈਂਟ ਆ, ਅਸੀਂ ਸਿੱਖ ਹਾਂ, ਸਾਡੀ ਆਈਡੈਂਟੀਟੀ ਹੋਰ ਆ. ਸੋ ਇਸ ਕਰਕੇ it's so important to have a voice on this board, because my goal is to eventually have a box for operative ਸਿੱਖਾਂ ਵਾਸਤੇ, so our students can have ਜਿਹੜੇ programming ਹੁੰਦੀ ਆ. so ਮਤਲਬ ਜਿਹੜੇ monetary ਪੈਸੇ ਜਾ ਰਹੇ ਆ programs ਨੂੰ, ਜੇ ਤੁਸੀਂ ਉੱਥੇ ਹੈ ਨਹੀਂ ਗਏ ਤੁਹਾਡੇ ਵਾਸਤੇ ਕਿਵੇਂ ਉਹ program ਸ਼ੁਰੂ ਕਰਨਗੇ. so that's one of the main reasons it's important to be on this board. And how did you get appointed on this? Because once again, I want to not just gain awareness, but I want to share this awareness with our viewers कि ये कितनी एक significant accomplishment हैगी. ਤੁਹਾਨੂੰ ਕਿਸ ਤਰ੍ਹਾਂ ਇਸ board ਤੇ ਇਹ position ਮਿਲੀ,
And I'm also aware that this is not the first time you've received such a nomination. Yeah, nahi. So Ashmita, jiਵੇਂ ਤੁਸੀਂ ਕਿਹਾ 2006 ਵਿੱਚ ਸ਼ੁਰੂ ਕੀਤਾ ਸੀਗਾ with running for city council. ਤੇ ਉਸ ਤੋਂ ਬਾਅਦ ਥੋੜੀ ਜਿਹੀ ਬ੍ਰੇਕ ਲੈ ਕੇ ਫੈਮਿਲੀ ਮੇਰੇ ਬੱਚੇ ਹੋਏ ਥੋੜਾ ਜਿਹਾ ਬਿਜ਼ਨਸ ਵਿੱਚ ਧਿਆਨ ਦਿੱਤਾ but eventually ਜਿਵੇਂ ਕਹਿੰਦੇ ਆ you get the call and eventually ਜਿਵੇਂ in politics there was folks ਜਿਨ੍ਹਾਂ ਨੇ ਮੈਨੂੰ ਫੋਨ ਕੀਤਾ saying can you serve on this board, can you serve on that board. So ਹੁਣ ਇਹ ਮਤਲਬ ਚੌਥੀ ਵਾਰੀ ਆ appointment ਮਿਲੀ ਆ ਗਵਰਨਰ ਤੋਂ. So ਪਹਿਲਾਂ I was on the air board, the water board, and now the CSU trustee board. So it kafi time da ho reha in politics. It's been a long time, 06 till now, 18 saal ho gaye is line which pay nu. I've learned a lot, but I've also seen the apni positive change ho reha. Jiਵੇਂ ਤੁਸੀਂ ਮਨਪ੍ਰੀਤ ਦੀ ਗੱਲ ਕੀਤੀ ਸੀਗੀ, the younger generation coming up, and farj vi banda sada vi to help other younger kids come up. We have groups like Jakarta. My son goes to UC Irvine and he has a Sikh student center. ਆਪਣੇ ਮਤਲਬ ਸਿੱਖਾਂ ਦੀ ਕਮਿਊਨਿਟੀ ਕਾਫੀ ਗਰੋ ਹੋ ਰਹੀ ਆ ਤੇ ਸੋ ਜ਼ਰੂਰੀ ਹੈ ਜਿਹੜੇ ਸਾਰੇ ਸੁਣ ਰਹੇ ਆ ਵੀ ਤੁਸੀਂ ਪੋਲੀਟੀਕਲੀ ਤੁਸੀਂ ਇਨਵੋਲਵ ਹੋ ਪਰ ਆਦੇ ਆਪ ਨੂੰ ਐਜੂਕੇਟ ਕਰੋ ਵੀ ਕੀ ਹੋ ਰਿਹਾ ਪੋਲਿਟਿਕਸ ਵਿੱਚ ਐਨੀ ਵੀ ਕਿਸੇ ਦੀ ਇੱਕ ਗੱਲ ਸੁਣ ਲਈ ਠੀਕ ਆ ਤੁਸੀਂ ਆਦਾ ਵੀ ਰਿਸਰਚ ਕਰੋ. So for me, I think I've been doing this ਬਹੁਤ ਚਿਰ ਕਾਫੀ ਚਿਰ ਹੋ ਗਿਆ ਉਹ relationships ਬਣੀਆਂ and my hope is I've done a good job. So people keep asking me to join and have a voice. But 100% ਮੈਂ ਆਦੀ community ਵਾਸਤੇ ਬੋਲਦੀ ਹਾਂ 100% support ਕਰਦੀ ਹਾਂ because ਜਦੋਂ ਮੈਂ ਇੱਥੋਂ ਦੀ jump ਪਾਲਾਂ ਛੋਟੀ ਹੁੰਦੀ ਕੋਈ ਨਹੀਂ ਹੁੰਦਾ ਸੀਗਾ ਮਤਲਬ ਮੇਰੇ ਵਰਗਾ ਪੰਜਾਬੀ ਸਿੱਖਾਂ ਵਰਗਾ ਤੇ important ਆ ਹੁਣ ਮੇਰੀ ਬੇਟੀ ਨੂੰ ਹੈਗਾ role models ਕਾਫੀ role models ਹੈਗੇ ਮੇਰੇ ਬੱਚਿਆਂ ਨੂੰ ਵੀ ਕਾਫੀ role models ਆ but ਮੇਰਾ ਫਰਜ਼ ਆ ਵੀ ਜਿਹੜੇ ਆਪਣੀ ਅੱਜ ਦੀ ਕਮਿਊਨਿਟੀ ਇੱਥੇ ਹੈਗੀ ਆ ਸੁਣ ਰਹੀ ਆ ਵੀ ਆਪਾਂ ਇਹ ਨਾ ਸੋਚੀਏ ਵੀ ਆਪਾਂ ਗੋਰਿਆਂ ਤੋਂ ਜਾਂ ਕਿਸੇ ਹੋਰ ਤੋਂ ਘੱਟ ਆ no ਆਪਾਂ ਇੰਨਾ ਮਿਹਨਤੀ ਕੰਮ ਆ ਬਹੁਤ ਮਿਹਨਤੀ ਆਪਾਂ ਸੇਵੇਦਾਰ ਆ ਆਪਣੇ ਖੂਨ ਵਿੱਚ ਰਚਿਆ ਹੋਇਆ ਵੀ ਸੇਵਾ ਕਰਨਾ so political office ਆਪਣੇ ਵਾਸਤੇ ਦੂਰ ਦੀ ਗੱਲ ਨਹੀਂ it's actually who we are. So I think I didn't do anything special. I just did ਜਿਹੜਾ ਮੈਨੂੰ ਛੋਟੀ ਹੁੰਦੇ ਨੂੰ ਪਾਲਿਆ ਗਿਆ ਮੇਰੇ ਮਾਪਿਓ ਨੇ ਜਿਹੜੀ ਸਿੱਖਿਆ ਦਿੱਤੀ ਆ ਬਸ ਉਹੀ ਕਰ ਰਹੀ ਆ and ਆਪਣੇ ਸਿੱਖਾਂ ਵਾਂਗੂ ਹੁਣ every Sunday ਗੁਰੂ ਘਰ ਕਿੰਨੇ ਲੰਗਰ ਲੱਗਦੇ ਆ ਕਿੰਨੇ ਆਪਾਂ ਸੇਵਾ ਕਰਦੇ ਆ ਇਹ ਮਤਲਬ ਇਹ political office or appointed office is just another way to do our seva 100%. And ਆਪਾਂ ਨੂੰ like I said ਆਪਾਂ ਆਪਣੇ ਖੂਨ ਚ ਰਚਿਆ ਹੋਇਆ ਸੇਵਾ and I'm happy to do it. Yeah. I have to say, Raji, your parents must be so proud, first of all. And second of all, ਤੁਸੀਂ ਆਪਣੇ ਸਿੱਖ kind of ਇਤਿਹਾਸ ਦੀ ਗੱਲ ਕੀਤੀ in California ਦੇ ਵਿੱਚ ਜੋ ਸਿੱਖ ਇਤਿਹਾਸ ਹੈ ਉਹ ਇੰਨਾ ਜੁੜਿਆ ਹੋਇਆ ਹੈ ਕਿਸਾਨੀ ਦੇ ਨਾਲ right. I just want to come back for 1 second to the candidate that you're supporting in the Democratic primary today, Rudy Salas Jr. ਤੁਸੀਂ ਵੀ support ਕਰ ਰਹੇ ਹੋ even Governor Gavin Newsom is supporting this candidate. In fact ਉਹ ਤੁਹਾਡੇ ਘਰੇ ਆਏ ਸੀ just a couple of days ago in support of Rudy Salas. ਜਿੱਥੇ ਤੱਕ ਕਿਸਾਨੀ ਦੀ ਗੱਲ ਆਉਂਦੀ ਹੈ or agriculture farm workers in the Central Valley ਉਹ ਕਿਸ ਕੈਂਡੀਡੇਟ ਦੇ ਨਾਲ ਜੁੜੇ ਹੋਏ ਆ ਡੈਮੋਕ੍ਰੈਟਿਕ ਸਾਈਡ ਤੇ and what is Rudy hoping to do for those farm workers ਕੀ Rudy Salas Jr. farm workers ਲਈ ਇੱਕ ਵਧੀਆ representative ਕਾਂਗਰਸ ਦੇ ਵਿੱਚ ਬਣ ਸਕਦਾ ਹੈ Absolutely. ਹੁਣ ਜਦੋਂ ਸਾਡੇ ਮੰਮੀ ਡੈਡੀ ਮਾਪਿਓ ਇੱਥੇ ਆਏ ਸੀ ਇਸ ਕੰਟਰੀ ਵਿੱਚ ਉਹ ਖੱਤਿਆਂ 'ਚ ਹੀ ਕੰਮ ਕਰਦੇ ਸੀ I'm a daughter of farm workers from India and here. Farm labor camps ਅਸੀਂ ਪੜ੍ਹੇ ਆ So absolutely, Rudy was born in a farm labor camp, raised in farm labor camps. Sade parvar did farming. We have farms today. We're farmers today. So he understands farming, farm workers, absolutely. ਤੇ ਆਪਣਾ ਹੁਣ ਜਿਹੜੇ ਸੁਣ ਰਹੇ ਆ ਕਈ ਵਾਰੀ ਆਪਾਂ ਜਿਵੇਂ ਤੁਸੀਂ ਕਹਿੰਦੇ ਆ ਇੱਕ ਗੱਲ ਨੂੰ ਲੈ ਕੇ ਬਹਿ ਜਾਂਦੇ ਆ ਵੀ Republicans only help farmers. Not true. Because ਜਿਹੜਾ person ਤੁਹਾਡੇ office ਵਿੱਚ ਆ ਉਹ ਸਾਨੂੰ help ਕਰੂਗਾ. So Rudy supports water, farm workers' rights, agriculture. ਉਹਨੂੰ ਸਮਝ ਆ ਵੀ economy ਤੁਰਦੀ ਨਹੀਂ without farming. But ਉਹੀ ਗੱਲ ਆ in politics ਆਪਾਂ ਕਈ ਵਾਰੀ ਇੱਕ ਗੱਲ ਲੈ ਕੇ marketing ਕਰਦੇ ਆ ਵੀ ਇਸ group ਮਾੜਾ ਇਸ ਚੀਜ਼ ਵਾਸਤੇ ਤੇ ਇਸ group ਚੰਗਾ ਹੁਣ ਮੈਂ ਸਾਨੂੰ ਕਹਿ ਰਹੀ ਆ
ਸਾਡੀ ਫੈਮਿਲੀ ਵਿੱਚ ਗੈਸ ਸਟੇਸ਼ਨ ਬਿਜ਼ਨਸ ਆ, ਸਾਡੀ ਫੈਮਿਲੀ ਵਿੱਚ ਫਾਰਮਿੰਗ ਆ, ਸਾਡੀ ਫੈਮਿਲੀ ਵਿੱਚ ਫਾਸਟ ਫੂਡ ਰੈਸਟੋਰੈਂਟਸ ਆ, ਸਾਡਾ ਮਿਨੀਮਮ ਵੇਜ next month ho jana $20, you know. I'm still a Democrat, you know, because it's not always true what you hear. So no aada homework karna penda. So I think ਇਹ ਗੱਲ ਮੈਂ ਤਾਂ ਹੀ ਕਹਿ ਰਹੀ ਹਾਂ ਆਪਣੀ ਕਮਿਊਨਿਟੀ ਨੂੰ ਵੀ ਆਪਾਂ ਕਈ ਵਾਰੀ ਪੋਲੀਟੀਸ਼ੀਅਨਸ ਦੇ ਇੰਨੀ ਛੇਤੀ ਵੀ ਨਾ ਲੱਗੀਏ ਪਿੱਛੇ, ਪਰ ਆਦਾ ਹੋਮਵਰਕ ਵੀ ਕਰੋ and ask them questions. ਹੁਣ ਜਿਹੜਾ ਫਾਰਮਰਸ ਪ੍ਰੋਟੈਸਟ ਹੋ ਰਿਹਾ ਸੀਗਾ, ਮੈਂ ਡੇਵਿਡ ਵੈਲਾਡੇਓ ਨੂੰ ਪੁੱਛਿਆ, ਰੂਡੀ ਸੈਲਸ ਨੂੰ ਪੁੱਛਿਆ ਸੀ ਲਾਸਟ ਟਾਈਮ ਜਦ ਸ਼ੁਰੂ ਹੋਇਆ ਸੀ, ਸਾਰਿਆਂ ਨੇ ਚਿੱਠੀਆਂ ਲਿਖੀਆਂ ਸੀ in support of our farmers, our Kisan Morcha, our Kisans in Punjab. Rudy supported them back then, so did David, so did everybody. So all gal matlab, it's not a Democrat Republican gal, it's the right gal to do. Although ਸਾਡੇ Republican senators, Democratic senators, congressmen ਹਰੇਕ ਤੋਂ ਚਿੱਠੀ ਲਗਾ ਕੇ ਅਸੀਂ ਭੇਜੀ ਸੀ to our Indian ambassador about the Kisan Morcha and what's happening. ਪਰ ਇੱਕ ਗੱਲ ਮੈਂ ਕਹਿਣਾ ਮੰਗਦੀ ਆ ਜਿਹੜੇ ਆਪਣੇ ਸੁਣ ਰਹੇ ਆ, ਜਿਹੜੀ ਆਪਣੀ ਡੈਮੋਕ੍ਰੇਸੀ ਆ, ਆਪਾਂ ਹੁਣ ਦੇਖ ਰਹੇ ਆ ਇੰਡੀਆ 'ਚ ਕੀ ਹੋ ਰਿਹਾ ਆਪਣੇ ਨਾਲ, ਫੇਰ ਹੋ ਰਿਹਾ 2 ਸਾਲ ਵੀ ਨਹੀਂ ਹੋਏ and here we are again, ਫੇਰ ਹੋ ਰਿਹਾ and ਆਪਣੀ ਦੁਨੀਆ ਵਿੱਚ ਟਾਈਮ ਕਾਫੀ ਬਦਲ ਰਿਹਾ, ਬਹੁਤ ਬਦਲ ਰਿਹਾ ਤੇ ਜਿਹੜੀ ਕੰਟਰੀ ਸਭ ਪਹਿਲਾਂ ਸਾਰੇ ਦੇਖ ਰਹੇ ਸਾਡੀ ਹੈਲਪ ਕਰੂਗੀ ਉਹ ਹੈ ਅਮਰੀਕਾ, ਤੇ ਜੇ ਅਮਰੀਕਾ ਉਹ ਜੀ ਕੰਟਰੀ ਨਹੀਂ ਰਹੀ ਫਿਰ ਆਪਾਂ ਕਿਹਨੂੰ ਹੈਲਪ ਕਰਾਂਗੇ, ਕੀ ਕਰਾਂਗੇ ਜੇ ਆਪਾਂ ਆਦੇ ਆਪ ਨੂੰ ਨਹੀਂ ਹੈਲਪ ਕਰ ਸਕਦੇ। ਸੋ ਆਪਣੀ ਜਿਹੜੀ ਡੈਮੋਕ੍ਰੇਸੀ ਆ ਨਾ ਇਸ ਕੰਟਰੀ ਦੀ, ਸਾਰਿਆਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਵੀ ਇਹ ਸੋਚੋ ਵੀ ਕਿਵੇਂ ਇਕੱਠੀ ਰੱਖੀਏ। ਸੋ this is bigger than David Valadeo and Rudy. Yeah, absolutely. I think the best thing that you said कि democracy ना किसी एक individual दे सिर ते चलदी है, ना किसी एक issue दे सिर ते चलदी है. It's a collection of people, it's a collection of issues and ideas, and लोकां नू ਇਹ चीज़ नू मद्दे नज़र रखना चाहिदा है। राजी, I'm so glad कि आज एक बारी फिर तुसी साडे नाल जुड़े as a community member. We are so proud of the work that you're doing in the Central Valley in California, and जिथे तक तुसी ਪਹੁੰਚ ਰਹੇ ਹੋ, we look forward to seeing what you do next, and of course ਤੁਹਾਨੂੰ ਤੁਹਾਡੇ ਕੈਂਡੀਡੇਟਸ ਨੂੰ ਅਸੀਂ best of luck ਅੱਜ ਦੇ ਇਲੈਕਸ਼ਨ ਦੇ ਵਿੱਚ ਵਿਸ਼ ਕਰਦੇ ਹਾਂ। ਜ਼ਰੂਰ ਸਾਡੇ ਨਾਲ ਫਿਰ ਆ ਕੇ ਜੁੜੋ, give us some updates about how the Central Valley is going to shape up potentially the makeup of Congress next year. Raji Kaur Brar, such a pleasure. Raji, have a great rest of your evening. Sat Sri Akal. Sat Sri Akal. ਜੀ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ ਕੋਈ questions, comments, concerns ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@jusbroadcasting.com, ashmita@jusbroadcasting.com। ਹੁਣ ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।